नौजवान इतने बड़ी वड्डी गिनती विच नाल खड़े ने ते नौजवानों ने रिलायंस वालिया का पंप जिहड़ा घेर लिया जिवें तुसीं सामने देख रहे हो ते पंप जिहड़ा कर दिता बंद रस्सियां लागियां ने इत्थे ते किसी नू भी जिहड़ा हुण ये पंप के अंदर जाने की इजाजत नहीं मतलब पेट्रोल पवाउण की। सो किसान जथेबंदी जिहड़ी सेम ही अमृतसर जी टी रोड से टोल प्लाजा जिहड़ा जंडियाले का उत्थे बैठी है तो सेम जथेबंदी इत्थे रिलायंस के पंप नू इन्हां ने घेरा पा लिया। सामने तुसीं देख सकते हो रिलायंस का पंप ते ये देख सकते हो बैरीकेशन इत्थे लागी है नौजवान खड़े ने वड्डी गिणती विच नाल जथेबंदी के प्रधान साहब खड़े ने मोर्चे पक्के लागे ने गद्दे इत्थे डट गए ने तुहानूं दिखा दईए कि टेंट भी डट गए ने सो टेंट भी लागे ने। सो ये सब निशानियां ने कि यह मोर्चा एक लंबी दिशा वल जाएगा लंबे समय लिए चलेगा इसलिए इन्होंने टेंट वगैरह भी सारे लगा दिते ने गद्दे लगा दिते ने। अगला जिहड़ा प्रोग्राम है वो असीं इन्हां नौजवानों भी पुछांगे। हाँ जी भाई जी की ना तुहाडा ते क्यों इत्थे धरना लगाना पै रिहा? ते वीर जी साडा हैगा ना प्रीत नौवीं फिर जंडियाले तो ठीक है जंडियाला गुरु हनु लागे पिंदा ठीक है जिहड़ा तुसीं कहा ना कि रिलायंस के पंप बंद करना फर्क की पैना है 7 दिन या 10 दिन तो दीपिका पादुकोण तो रिया चक्रवर्ती चल रही है जिदन का 3 दिन नहीं हो अद्धे पंप बंद होने पंजाब रिलायंस के ठीक है ठीक है तो अद्धे की टूल टैक्स बंद हो तो मोदी जी ने 4 वारी आना पै गया है भावें इन्हू अतवादी कहने आना पै गया है कि जी उतों के कुछ लोग भड़काते पंप इदा उदा सरकार को घाटा पैदा इतों तक कैप्टन बयान देना पै गया कि बिजली बंद कि कोला ना तुम ना कोले करके हड्डी वो बंद हो जाने तुम बिजली नहीं मिलनी तिना दिन इन्ना फर्क पै गया है ठीक है जे जी तुम प्राप्तियां की गल करते जी अभी तो प्राप्तियां गाड़ी हो तो शुरू होया ठीक है एक निक्की जी गल मैं दिल्ली में उदा कहना चाहना हाँ जी गल आ कि जी उदा मेरी सोच ही अपनी कि सोच की कि जो हाँ इतिहास आ कि जोड़ा लाल किला तेरी शान आ जिते मना 15 अगस्त बड़े शान आ ठीक है जी लाल किला तेरी शान आ जिते मना 15 अगस्त बड़े माण आ जेडे संसद च बह के बिल पास कर दी सब कुछ किया पंजाब ने दान दिल्ली चेक करी इतिहास तेनू सब ही आजू याद चेक करी इतिहास तेनू सब आजू याद मत्था केड़ी कौम नाल लिया ला दिल्ली नहीं हुण खुद नू किसानां तों बचा दिल्ली नहीं हुण खुद नू कब्जा खुद ते ना बैजी तों करा दिल्ली नहीं हुण खुद नू ठीक है जेड़े कीते हुए साइना नाल पास हुंदे बिल तेरे कीते हुए साइना नाल पास हुंदे बिल आ किसान जट नहीं हो मनदे जे इस तरह काले बिल पास होणगे तां जट भारती संविधान भी नहीं हो मनदे ठीक है कि जट भारती संविधान भी नहीं मनते बाकी कहिंदा है विरक हुण तुर पए आ घरों कहिंदा है नौवीं हुण तुर पए आ घरों तेनू दीन नू गुनाहां दी सजा दिल्लीए नहीं हुण खुद नू किसानां तों बचा दिल्लीए नहीं हुण खुद नू जट्टां तों बचा दिल्लीए नहीं हुण खुद नू मजदूरां तों बचा दिल्लीए नहीं हुण खुद नू ब्राह्मणां तों बचा दिल्लीए भावें सारी कौम इकट्ठी आ पंजाब इको आ वंडे होणा बस इको सुनेहा आ नौजवान जड़े ने प्रधान साहब कितने गए बुलाओ जरा उन्होंने को रेंज नहीं आती अगे तो ये सुनते थे नौजवान वालों एक बहुत खूबसूरत कविता जी है किसानों का दर्द पेश करती हुई वो सुनाई गई है। सो ये आप दस दिए कि इसलिए जो रिलायंस का पंप है अमृतसर जी टी रोड से जड़ा है उन्होंने बंद कर दिता गया है नौजवान इतने वड्डी गिनती विच पहुंचे हुए ने अमृतसर जी टी रोड है तो पंपां नू घेरे पैने हुण शुरू हो गए ने टोल प्लाजिया नू घेरे पैने शुरू हो गए ने मॉलों नू घेरे पैने शुरू हो गए ने ते सरकार नू एक तरह की जिहड़ी है सट वो मारी जा रही है तो किसी तरह सरकार की जिहड़ी इनकम घटे तो इन्हां दी आवाज़ जिहड़ी है वो अगे तक पहुँचे तो असीं जिहड़े इत्थों दे प्रधान ने उन्हां नाल भी गल करदे आ बाकी तुहानूं दिखा दईए कि इत्थे टेंट लगा के गद्दे लगा के तो देखो ते नौजवान बजुर्ग सब इत्थे पहुँचे ने ते अपनी गल अगे रख रहे भी क्यों इन्होंने ना ये भी गल करा भी क्यों इन्होंने लोड़ पै गई कि इन्हों पंप जड़े है बंद करने पै रहे ने टोल प्लाजे बंद करने पै रहे ने ते क्यों इन्हों ऑर्डिनेंस जड़े ने वो पसंद नहीं आ रहे
ਵੀ ਦੇਖੋ ਹੋਰ ਵੀ ਵੱਡੀ ਗਿਣਤੀ ਵਿੱਚ ਲੋਕ ਇੱਥੋਂ ਆਲੇ ਦੁਆਲੇ ਪਹੁੰਚ ਰਹੇ ਨੇ ਸੋ ਸ਼ੇਅਰ ਕਰ ਦਿਓ ਨਾਲ ਨਾਲ ਜਿਨ੍ਹਾਂ ਨੂੰ ਚੰਗੀ ਲੱਗੇ ਉਹ ਵੀਡੀਓ ਨਾਲ ਨਾਲ ਲੱਗੇ ਸ਼ੇਅਰ ਕਰ ਦਿਓ ਅਤੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਾਂਗੇ ਹਾਂਜੀ ਪ੍ਰਧਾਨ ਜੀ ਤੁਸੀਂ ਦੱਸੋ ਕਿ ਮੇਨ ਮੁੱਦਾ ਕਿਉਂ ਸਾਨੂੰ ਇੱਥੇ ਪੰਪ ਜਿਹੜੇ ਆ ਉਹ ਬੰਦ ਕਰਨੇ ਪੈ ਰਹੇ ਦੇਖੋ ਸਾਨੂੰ ਸ਼ੌਂਕ ਨਹੀਂ ਆ ਸਾਡੀ ਮਜ਼ਬੂਰੀ ਆ ਵੀ ਅਸੀਂ ਪੰਪ ਬੰਦ ਕਰਨੇ ਪੈਂਦੇ ਹਾਂ ਸਾਡਾ ਇੱਕ ਤਾਂ ਅਸੀਂ ਕਿਸੇ ਦੇ ਕਾਰੋਬਾਰ ਨੂੰ ਲੱਤ ਨਹੀਂ ਮਾਰਨਾ ਚਾਹੁੰਦੇ ਹਰ ਕਿਸੇ ਦਾ ਕਾਰੋਬਾਰ ਚੱਲੇ ਪਰ ਜਿਹੜੇ ਕਾਰੋਬਾਰ ਇਹੋ ਜਿਹੇ ਆ ਜਿਹੜੇ ਸਰਕਾਰਾਂ ਦੇ ਨਾਲ ਮਿਲੀ ਭੁਗਤ ਦੇ ਨਾਲ ਚੱਲਣ ਡਏ ਆ ਅਤੇ ਉਹ ਮਿਲੀ ਭੁਗਤ ਦੇ ਨਾਲ ਸਿੱਧੇ ਸਿੱਧੇ ਰੂਪ ਦੇ ਵਿੱਚ ਸਾਡੇ ਖਜ਼ਾਨੇ ਨੂੰ ਢਾਲ ਲੱਗਣ ਡਈ ਆ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਗਲਤ ਤਰੀਕੇ ਦੇ ਨਾਲ ਕਾਨੂੰਨ ਬਣਾਏ ਜਾ ਰਹੇ ਆ ਜਿੱਥੇ ਲੋੜ ਹੀ ਨਹੀਂ ਜਿੱਥੇ ਜਿਹੜਾ ਆਰਡੀਨੈਂਸ ਜਿਹੜੇ ਤਿੰਨ ਆ ਉਹਨਾਂ ਦੀ ਸਖਤ ਵਿਰੋਧਤਾ ਇੱਥੇ ਹੋਣ ਡਈ ਆ ਹਰ ਥਾਂ ਹੋਣ ਡਈ ਆ ਉਹ ਇਸੇ ਕਰਕੇ ਹੋਣ ਡਿਆ ਵੀ ਆਹ ਜਿਹੜਾ ਜਿਹੜੇ ਰਿਲਾਇੰਸ ਵਰਗੇ ਆ ਅੰਬਾਨੀ ਅੰਡਾਨੀ ਆ ਇਹਨਾਂ ਮੋਦੀ ਸਾਹਿਬ ਦੇ ਮਗਰ ਕੰਮ ਕਰਦੇ ਆ ਜੀ ਇਹ ਕੰਪਨੀਆਂ ਕੰਮ ਕਰਦੀਆਂ ਇਹ ਜਿਹੜੇ ਚੰਦ ਘਰਾਣੇ ਆ ਇਹਨਾਂ ਨੇ ਉਹ ਆਰਡੀਨੈਂਸ ਮਜਬੂਰ ਕੀਤਾ ਸਰਕਾਰ ਨੂੰ ਅਤੇ ਸਰਕਾਰ ਲਈ ਕਹੀ ਆ ਉਹ ਆਰਡੀਨੈਂਸ ਹੈ ਵੀ ਜਿੱਥੇ ਸੂਬਿਆਂ ਦੀ ਸਹਿਮਤੀ ਆ ਇਹਦੇ ਵਿੱਚ ਇਹਦੇ ਸੂਬਾ ਤੈਅ ਕਰੂਗਾ ਵੀ ਇਹਨੇ ਆਰਡੀਨੈਂਸ ਖੇਤੀ 'ਚ ਕੀ ਬਦਲਾਅ ਦੀ ਲੋੜ ਆ ਉਹਨੇ ਕਰਨਾ ਬਦਲਾਅ ਇਹਦਾ ਇਹ ਨਹੀਂ ਵੀ ਕਾਨੂੰਨ ਆਹ ਢਾ ਕੇ ਤੇ ਆਹ ਬਣਾਤਾ ਇੱਕ ਮਸਜਿਦ ਕੇਂਦਰ ਸਰਕਾਰ ਜਿਹੜੇ ਆ ਬਿਲਕੁਲ ਇਹ ਬਾਬਰੀ ਮਸਜਿਦ ਵਾਲਾ ਹਿਸਾਬ ਇਹਨੇ ਸਮਝਿਆ ਵਾ ਵੀ ਮੈਂ ਢਾਤੀ ਅਤੇ ਮੰਦਿਰ ਬਣਾ ਲਿਆ ਇਹ ਪੰਜਾਬ 'ਚ ਨਹੀਂ ਚੱਲਣਾ ਇਹਦੀਆਂ ਨਟੰਕੀਆਂ ਜਿਹੜੀਆਂ ਉੱਥੇ ਚੱਲ ਸਕਦੀਆਂ ਸੈਂਟਰ ਦੇ ਵਿੱਚ ਉਹ ਠੀਕ ਆ ਲੋਕ ਮਤਲਬ ਇੱਥੇ ਕਿਤੇ ਨਾ ਕਿਤੇ ਆਪਣੇ ਕਾਰੋਬਾਰ ਨਾਲ ਜੁੜੇ ਆ ਜਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ ਜਾਂ ਸ਼ਹਿਰੀ ਉਹ ਰਕਬਾ ਕਹਿ ਲਓ ਪਰ ਇੱਥੇ ਇਹਦਾ ਵਿੱਚ ਜਿਹੜੀ ਨਟੌਕੀ ਚੱਲਣ ਵਾਲੀ ਨਹੀਂ ਆ ਇੱਥੇ ਪੰਜਾਬ ਦੇ ਲੋਕ ਜਿਹੜੇ ਬੜੇ ਸਿਆਣੇ ਆ ਇਹਨੇ ਕਿੱਥੇ ਤਾਂ ਸਾਡਾ ਜੰਮੂ ਕਸ਼ਮੀਰ ਦੇ ਵਿੱਚ ਸਾਡੀ ਪੰਜਾਬੀ ਭਾਸ਼ਾ ਜਿਹੜੀ ਉਹਨਾਂ ਛੇੜਖਾਨੀ ਕੀਤੀ ਆ ਹਰਿਆਣੇ ਦੇ ਵਿੱਚ ਸਾਡੀ ਪੰਜਾਬੀ ਭਾਸ਼ਾ ਤੋੜੀ ਗਈ ਆ ਰਾਜਸਥਾਨ ਦੇ ਵਿੱਚ ਇੱਦਾਂ ਮਤਲਬ ਸਿੱਧੇ ਰੂਪ ਦੇ ਵਿੱਚ ਇਹਨੇ ਪੰਜਾਬੀਆਂ ਨੂੰ ਟਾਰਗੇਟ ਕਰ ਲਿਆ ਹਰ ਥਾਂ 'ਤੇ ਟਾਰਗੇਟ ਕਰ ਲਿਆ ਹੁਣ ਜਿਹੜੇ ਕਿਸਾਨੀ ਕਿੱਤਾ ਜਿੱਥੇ ਅਸੀਂ ਧਰਮ ਦੀ ਗੱਲ ਕਰਦੇ ਹਾਂ ਬਹੁਤੇ ਜਿਹੜੇ 60% ਲੋਕ ਆ ਸਾਡੇ ਪੰਜਾਬ ਦੇ ਵਿੱਚ ਉਹ ਕਿਸਾਨੀ ਕਿੱਤੇ ਨਾਲ ਸੰਬੰਧਿਤ ਆ ਅਤੇ ਜੇ ਸਾਡੀ ਧਰਤੀ ਦੇ ਨਾਲ ਸਾਡੀ ਛੇੜਖਾਨੀ ਦੇ ਨਾਲ ਸਾਡੀ ਜਿੱਦੀ ਕੁਰਸੀ ਜਾਇਦਾਦਾਂ ਦੇ ਨਾਲ ਕੋਈ ਛੇੜਖਾਨੀ ਕਰੂਗਾ ਉਹਨੂੰ ਬਰਦਾਸ਼ਤ ਨਹੀਂ ਕੋਈ ਵੀ ਕਰ ਸਕਦਾ ਇਸ ਕਰਕੇ ਜਿਹੜੇ ਪੰਜਾਬ ਦੇ ਸਾਰੇ ਲੋਕ ਆ ਉਹ ਉੱਠ ਪਏ ਆ ਪੰਜੀ ਬੰਦ ਵਾਲੇ ਤੁਸੀਂ ਐਕਸ਼ਨ 'ਚ ਵੇਖ ਲਿਆ ਹਰ ਮੰਨ ਲਓ ਵਰਗ ਉਹਦੇ ਵਿੱਚ ਜਿਹੜਾ ਕਿਸਾਨੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਿਆ ਉਹਨਾਂ ਨੂੰ ਪਤਾ ਜੇ ਕਿਸਾਨੀ ਨਾ ਰਹੀ ਤਾਂ ਰਹਿਣਾ ਕਿਸੇ ਨੇ ਵੀ ਨਹੀਂ ਆ ਇੱਥੇ ਸਾਰੇ ਰੋਟੀ ਦੇਖੋ ਰੋਟੀ ਤੋਂ ਬਿਨਾਂ ਕਿਸੇ ਦਾ ਗੁਜ਼ਾਰਾ ਨਹੀਂ ਇਹ ਗੱਲਾਂ ਕਰਦੇ ਆ ਮਤਲਬ ਹੋਰ ਆਰ ਐੱਸ ਐੱਸ ਦੀਆਂ ਨੀਤੀਆਂ ਗਲਤ ਆ ਉਹ ਐਵੇਂ ਧਰਮ ਦੇ ਨਾਲ ਜੋੜੀ ਜਾਂਦੇ ਹਰ ਕਿਸੇ ਨੂੰ ਇੱਥੇ ਰੋਟੀ ਦਾ ਵਾਸਤਾ ਹਰ ਕਿਸੇ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਪਖੰਡਾਂ 'ਚੋਂ ਕੱਢਿਆ ਸੀ ਉਹਨਾਂ ਪਖੰਡਾਂ 'ਚ ਫਿਰ ਪਬਲਿਕ ਨੂੰ ਜਿਹੜਾ ਇੱਥੋਂ ਦੀ ਭਾਰਤ ਨੂੰ ਆਣ ਡਏ ਆ ਉਹ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਖੇਤੀ 'ਚ ਲਾਇਆ ਸੀ ਪਖੰਡਾਂ 'ਚੋਂ ਕੱਢ ਕੇ ਖੇਤੀ 'ਚ ਲਾਇਆ ਸੀ ਇਹ ਖੇਤੀ 'ਚੋਂ ਕੱਢ ਕੇ ਫਿਰ ਪਖੰਡਾਂ 'ਚ ਲਾਉਣ ਡਏ ਆ ਇਸ ਕਰਕੇ ਇਸ ਚੀਜ਼ ਦਾ ਸਾਡਾ ਵਿਰੋਧ ਹੈ ਅਸੀਂ ਫਲਸਫਾ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਉਹਨਾਂ ਦੀ ਸੋਚ ਦੇ ਮੁਤਾਬਿਕ ਚੱਲਣ ਡਏ ਆ ਅਸੀਂ ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਸਿਖਾਇਆ ਵਾ ਜੋ ਅਸੀਂ ਉਹਨਾਂ ਤੋਂ ਸਿਹਤ ਲਈ ਆ ਇਹ ਸਿਹਤ ਲਈ ਕਿ ਅਸੀਂ ਚੱਲਣ ਡਏ ਹਾਂ ਇਹਦੀਆਂ ਜਿਹੜੀਆਂ ਨਟੰਕੀਆਂ ਇਹਦੀਆਂ ਝੂਠ ਜਿਹੜਾ ਜਿੰਨਾ ਕੁ ਬੋਲ ਗਿਆ ਏ 100% ਝੂਠ ਬੋਲਣ ਵਾਲਾ ਜਿਹੜਾ ਪ੍ਰਧਾਨ ਮੰਤਰੀ ਸਾਡੇ ਦੇਸ਼ ਨੂੰ ਮਿਲਿਆ ਵਾ ਠੀਕ ਹੈ ਕਿ ਕੋਈ 10-20% ਝੂਠ ਬੋਲ ਲੈਂਦਾ ਕੋਈ 50% ਬੋਲ ਲੈਂਦਾ ਹੈ ਪਰ ਇਹ ਤਾਂ 100% ਝੂਠ ਬੋਲਣ ਵਾਲਾ ਪ੍ਰਧਾਨ ਮੰਤਰੀ ਸਾਨੂੰ ਮਿਲਿਆ ਵਾ ਨੋਟਬੰਦੀ 'ਚ ਰੱਜ ਕੇ ਲੋਕਾਂ ਨੂੰ ਇਹਨੇ ਰੋਲਿਆ ਕਿਸਾਨੀ ਦਾ ਇਹਨੇ ਇੱਕ ਚੁੰਬੜ ਕੱਢ ਕੇ ਸੁੱਟਤਾ ਅਤੇ ਜਿਹੜੀ ਸਾਡਾ ਮੰਡੀ ਬੋਰਡ ਆ ਦੇਖੋ ਇਹਦੇ ਆਰਡੀਨੈਂਸ ਵਿੱਚ ਮੰਡੀ ਬੋਰਡ ਸਾਡੀ ਤੋੜਨ ਦੀ ਗੱਲ ਇਹਨੇ ਕੀਤੀ ਆ ਮੰਡੀ ਬੋਰਡ ਇੱਕ ਸਿਸਟਮ ਇਹੋ ਜਿਹਾ ਜਿਹੜਾ ਪੂਰੀ ਦੁਨੀਆਂ ਦੇ ਵਿੱਚ ਇਹੋ ਜਿਹਾ ਸਿਸਟਮ ਮੰਡੀ ਬੋਰਡ ਦਾ ਹੈ ਨਹੀਂ ਆ ਐਡਾ ਮਤਲਬ ਇੰਨੀ ਅਸੀਂ ਕੁਰਬਾਨੀਆਂ ਨਾਲ ਇੰਨਾ ਇੰਨੇ ਸੰਘਰਸ਼ਾਂ ਦੇ ਵਿੱਚ ਉਹੀ ਮੰਡੀ ਬੋਰਡ ਸਾ ਰਿਹਾ ਅਤੇ ਸਰਕਾਰਾਂ ਨੇ ਹਰ ਵਾਰ ਧਰਨੇ ਲਾ ਕੇ ਮੰਡੀ ਬੋਰਡ 'ਚ ਸੁਧਾਰ ਕੀਤੇ ਆ ਇਹ ਮੰਡੀ ਬੋਰਡ ਤੋੜਨ ਦੀ ਗੱਲ ਕਰਦੇ ਆ ਮਤਲਬ ਜੇ ਅਸੀਂ ਮੰਡੀ ਬੋਰਡ ਟੁੱਟ ਕੇ ਜਾਵਾਂਗੇ ਕਿੱਥੇ ਅੱਜ ਤਾਂ ਸਾਡੇ ਕੋਲ ਕੰਪਨੀਆਂ ਅੱਗੇ ਵੀ ਆਈਆਂ ਕੋਈ ਇਹਦੀ ਗੱਲ ਨਹੀਂ ਵੀ ਕੰਪਨੀਆਂ ਨਵੀਆਂ ਆਈਆਂ ਅਸੀਂ ਕੰਟੈਕਟ ਕਿਉਂ ਨਹੀਂ ਕੀਤਾ ਅਸੀਂ ਇੱਥੇ ਜੰਡਿਆਲੇ ਦੇ ਵਿੱਚ ਕਈ ਇਹਨਾਂ ਨੇ ਨਿੱਜਰ ਖਡੂਰ ਸਾਹਿਬ ਦੇ ਵਿੱਚ ਆ ਟਮਾਟਰਾਂ ਦੀਆਂ ਫੈਕਟਰੀਆਂ ਕਈ ਲੱਗੀਆਂ ਉਹਨਾਂ ਨੇ ਸਿੱਧਾ ਕਿਸਾਨਾਂ ਨਾਲ ਕੰਟੈਕਟ ਕੀਤਾ ਕੰਟੈਕਟ ਫਾਰਮਿੰਗ ਕੀਤੀ ਆ ਉਹ ਕੰਟੈਕਟ ਫਾਰਮਿੰਗ ਦੇ ਵਿੱਚ ਪਹਿਲੇ ਸਾਲ ਉਹਨਾਂ ਸਾਨੂੰ 5-5 ਰੁਪਏ ਵਾਧਾ ਕੀਤਾ ਵੀ ਅਸੀਂ ਟਮਾਟਰ ਚੱਕਾਂਗੇ ਸਾਡਾ ਦੂਜੇ ਸਾਲ ਉਹ ਡਿੱਗ ਪਏ 3 ਰੁਪਏ 'ਤੇ ਆ ਗਏ ਤੀਜੇ ਸਾਲ 'ਤੇ ਉਹਨੇ 50 ਪੈਸੇ ਲੈਣੇ ਲਓ ਨਹੀਂ ਤਾਂ ਸਾਡੀ ਵਾਹ ਕੋਈ ਨਹੀਂ ਹੁਣ ਸਾਡੇ ਕੋਲ ਦੂਜੀ ਆਪਸ਼ਨ ਮੰਡੀ ਹੈਗੀ ਅਸੀਂ ਮੰਡੀ 'ਚ ਫਿਰ ਚੱਲ ਗਏ ਅਤੇ ਸਾਡਾ ਬਚਾਅ ਹੋ ਗਿਆ ਅਸੀਂ ਅੱਜ ਫਿਰ ਮੰਡੀ ਨੇ ਜੁੜੇ ਹਾਂ ਕਿਉਂ ਇਹ ਜਿਹੜੇ ਚੰਦ ਘਰਾਣੇ ਇਹਨਾਂ ਨੇ ਚੰਦ ਦਿਨ ਸਾਨੂੰ ਲੁੱਟਣਾ ਚੰਦ ਦਿਨ ਸਾਨੂੰ ਲਾਲਚ ਦੇ ਕੇ ਕੁਛ ਦੇ ਦੇਣਗੇ ਅਤੇ ਫਿਰ ਇਹਨਾਂ ਸਾਨੂੰ ਸਦਾ ਹੀ ਲੁੱਟਣਾ ਇਸ ਕਰਕੇ ਅਸੀਂ ਆਪਣਾ ਮੰਡੀ ਬੋਰਡ ਜਿਹੜਾ ਉਹਨੂੰ ਟੁੱਟਣ ਨਹੀਂ ਦੇਵਾਂਗੇ ਜਿਹੜਾ ਸਾਡਾ ਸੂਬਿਆਂ ਦਾ ਅਧਿਕਾਰ ਆ ਇਹ ਟੋਟਲ ਹੀ ਜਿਹੜੀ ਸੈਂਟਰ ਸਰਕਾਰ ਹੈ ਮੋਦੀ ਦੀ ਸਰਕਾਰ ਆ ਟੋਟਲ ਸੂਬਿਆਂ ਦੇ ਅਧਿਕਾਰ ਖੋਹਣ ਦੀ ਆ ਇਹਦੀ ਬੋਲੀ ਖੋਹਣ ਦੀ ਗੱਲ ਆ ਇਹਦੀ ਕਿੱਤੇ ਕਿੱਤਾ ਖੋਲ੍ਹਣ ਦੀ ਗੱਲ ਆ ਕਿਸਾਨੀ ਕਿੱਤਾ ਜਿਹੜਾ ਟੋਟਲੀ ਖੋਲ੍ਹਿਆ ਇਹਨੇ ਨਵੇਂ ਆਰਡੀਨੈਂਸ ਬਣਾ ਕੇ ਜਦੋਂ 5 ਜੁਲਾਈ ਨੂੰ ਇਹ ਆਰਡੀਨੈਂਸ ਦੀ ਸਲਾਹ ਮਸ਼ਵਰਾ ਸਾਰੇ ਸੂਬਿਆਂ ਨਾਲ ਕੀਤਾ ਗਿਆ ਸਭ ਤੋਂ ਪਹਿਲਾਂ ਸਰਕਾਰੀ ਅਫਸਰ ਇਹਦੇ ਨਾਲ ਸੰਬੰਧਿਤ ਉਹਨਾਂ ਨੇ ਗੱਲਬਾਤ ਕੀਤੀ ਆ ਉਹ ਗਿਆ ਖੇਤੀਬਾੜੀ ਸਕੱਤਰ ਜਦੋਂ ਖੇਤੀਬਾੜੀ ਸਕੱਤਰ ਸਾਡੇ ਨੇ ਰਿਜੈਕਟ ਕਰਤਾ ਵੀ ਭਾਈ ਇਹ ਟੋਟਲ ਹੀ ਕਿਸਾਨਾਂ ਦੇ ਖਿਲਾਫ ਆ
ਇਹਦਾ ਕੋਈ ਤੁੱਕ ਨਹੀਂ ਬਣਦਾ। ਇਹ ਜਿਹੜਾ ਸੂਬੇ ਦੇ ਅਧਿਕਾਰ ਆ, ਸੂਬਾ ਹੀ ਕਰ ਸਕਦਾ ਇਹਦੇ ਵਿੱਚ ਕੋਈ ਕਰਨਾ, ਪਤਾ ਲੋੜ ਹੀ ਕੋਈ ਨਹੀਂ ਇਹਦੇ ਵਿੱਚ ਕਰਨੀ। ਕੰਡਕਟ ਫਾਰਮਿੰਗ ਨੇ ਕਰਨਾ, ਕਿਸਾਨਾਂ ਨਾਲ ਕਰ ਲਵੇ। ਹੁਣ ਕਈਆਂ ਥਾਵਾਂ 'ਤੇ ਮੇਰੇ ਪਿੰਡ 'ਚ ਗੱਲ ਆ, ਕੰਡਕਟ ਫਾਰਮਿੰਗ ਕਰਨ ਆਈ ਕੋਈ ਕੰਪਨੀ, ਉਹਨੂੰ 10 ਸਾਲ ਦਾ ਕੰਟੈਕਟ ਕਰਕੇ ਉਹਨੇ ਕਿਸਾਨ ਦੀ ਪੈੜੀ 'ਤੇ ਕਰਜ਼ਾ ਘਟਾ ਕੇ ਲੈ ਗਈ। ਉਹ ਕੀ ਕਰਾਂਗੇ, ਇਹੋ ਜਿਹੀ ਕੰਪਨੀ ਆਉਣੀਆਂ ਫਿਰ? ਉਹ ਕਿਸਾਨ ਸਾਡਾ 1 ਕਰੋੜ ਰੁਪਈਆ ਦਾ ਕਿੱਥੋਂ ਲਾ ਲੂਗਾ? 5 ਕਿੱਲੇ 'ਤੇ ਉਹਦਾ 1 ਕਰੋੜ ਰੁਪਈਆ ਕਰਜ਼ਾ ਕਢਾ ਲਿਆ। ਸੋ ਇਹੋ ਜਿਹੀਆਂ ਜਿਹੜਾ ਇਹੋ ਜਿਹੀਆਂ ਗੱਲਾਂ ਵਾ, ਇਹਨਾਂ 'ਚ ਕਿਸਾਨ ਨਹੀਂ ਫਸਣ ਵਾਲੇ। ਕਿਸਾਨਾਂ ਨੂੰ ਸਿੱਧਾ ਹੀ ਲੱਗਣ ਡਿਆ ਵੀ ਇਹ ਜਿਹੜੀਆਂ ਛੇੜਖਾਨੀ ਸਾਡੇ ਨਾਲ ਹੋ ਰਹੀ ਆ, ਕਿਤੇ ਨਾ ਕਿਤੇ ਕੰਪਨੀਆਂ ਨੇ ਇਹ ਮੋਦੀ ਨੂੰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਇਹਦਾ ਰਿਹਾ। ਇਸ ਕਰਕੇ ਉਹ ਕੰਪਨੀਆਂ ਜਿਹੜੀਆਂ ਵਾ ਉਹ ਉਹਦੇ ਕੋਲ ਫਾਇਦਾ ਲੈਣੀਆਂ ਚਾਹੁੰਦੀਆਂ ਵਾ। ਕੰਪਨੀਆਂ ਨੂੰ ਬਣਾਇਆ, ਕੰਪਨੀਆਂ ਦੇ ਮਗਰ ਪੈਸਾ ਲਾਇਆ, ਇਹਨੇ ਕੰਪਨੀਆਂ ਦੀ ਗੱਲ ਕਰਨੀ ਆ ਸਿੱਧੇ ਰੂਪ 'ਤੇ, ਸਿੱਧੇ ਜਾਂ ਸਿੱਧੇ ਰੂਪ 'ਚ ਕਰੇ, ਜਿੱਦਾਂ ਮਰਜ਼ੀ ਕਰੇ, ਇਹਨੇ ਕੰਪਨੀਆਂ ਦੇ ਨਾਲ ਹੀ ਭੁਗਤਣਾ। ਹੁਣ ਦੇਖੋ ਕੰਪਨੀਆਂ ਵੇਖ, ਕੰਪਨੀਆਂ ਜੇ ਕੰਪਨੀਆਂ ਲੋਕਾਂ ਦੇ ਹਿੱਤ 'ਚ ਆਉਂਦੀਆਂ ਤਾਂ ਲੋਕਾਂ ਨੂੰ ਭਾਈਵਾਲ ਬਣਾਉਂਦੀਆਂ। ਬਾਦਲਾਂ ਨੂੰ ਪੰਪ ਦੇ ਵਿੱਚ ਕੋਈ ਭਾਈਵਾਲ ਬਣਾਇਆ? ਹੁਣ ਬਠਿੰਡੇ ਦੇ ਵਿੱਚ ਕੋਈ, ਉੱਥੇ ਹੋਰ ਕੋਈ ਕਾਰੋਬਾਰ ਕਰਨ ਵਾਲਾ ਕੋਈ ਨਹੀਂ ਸੀ ਹੈਗਾ? ਇੱਕ ਬਾਦਲੋਂ ਨਹੀਂ ਕਾਰੋਬਾਰ ਕਰਨ ਵਾਲੇ ਸੀ, ਬਾਦਲਾਂ ਨੂੰ ਪੰਪ ਦੇ ਵਿੱਚ ਹੀ ਸਿਰਦਾਰ ਬਣਾਇਆ ਗਿਆ। ਫਿਰ ਇਹਨਾਂ ਨੇ ਵਿੱਚ ਉੱਥੇ ਜਿਹੜੇ ਜਿੱਥੇ ਵੀ ਉਹ 2-3 ਪੰਪ ਬਣੇ ਆ ਮਾਲਵੇ ਦੇ ਵਿੱਚ, ਉਹ ਤਾਂ ਬਾਦਲ ਸਾਹਿਬ ਹਿੱਸੇਦਾਰ ਆ। ਜੇ ਮਾਝੇ 'ਚ 2-3 ਰਿਲਾਇੰਸ ਦੇ ਪੰਪ ਆ, ਇਹ 'ਚ ਕਾਂਗਰਸ ਵਾਲੇ ਹਿੱਸੇਦਾਰ ਆ। ਦੁਆਬੇ ਦੇ ਵਿੱਚ ਜਿਹੜੇ ਗੜ੍ਹ ਸ਼ੰਕਰ ਏਰੀਏ ਦੇ ਵਿੱਚ ਉਹ ਪੰਪ ਆ, ਉਹਦੇ ਵਿੱਚ ਵੀ ਕਾਂਗਰਸ ਵਾਲੇ ਹਿੱਸੇਦਾਰ ਆ। ਇਸ ਕਰਕੇ ਜਿੰਨਾ ਵੀ ਕਾਰੋਬਾਰ ਆ, ਇਹ ਪੋਲੀਟੀਕਲ ਅਤੇ ਇਹ ਪੋਲੀਟੀਕਲ ਅਤੇ ਜਿਹੜੇ ਕਾਰਪੋਰੇਟਰ ਚੰਦ ਘਰਾਣੇ ਆ, ਉਂਗਲਾਂ 'ਤੇ ਗਿਣ ਜੋਗੇ, ਉਹਨਾਂ ਦੇ ਅਤੇ ਇਹਨਾਂ ਦੀ ਸਾਂਝ ਪੈ ਗਈ ਆ। ਜਿਹੜੀ ਆਮ ਵਰਗ ਨੂੰ ਲੁੱਟਣ ਵਾਲੀ ਗੱਲ ਹੈ, ਆਮ ਵਰਗ ਇਹਦੇ 'ਚ ਨਿਚੋੜ ਦੇਣਾ ਇਹਨਾਂ ਨੇ, ਆਮ ਵਰਗ ਕੋਲ ਰੋਟੀ ਖੋਹ ਲੈਣੀ ਆ, ਜ਼ਮੀਨ ਆਮ ਵਰਗ ਕੀ ਖਿਸਕ ਜਾਣੀ ਆ। ਇਹ ਜ਼ਮੀਨ ਹੌਲੀ ਹੌਲੀ ਕਾਰਪੋਰੇਟ ਅੱਗੇ ਗਈ ਆ, ਅੱਗੇ ਬਹੁਤੇ ਕਿਸਾਨੀ ਜਿਹੜੇ ਆ ਇੱਥੇ ਆਪਣੇ ਬੱਚੇ ਬਾਹਰ ਵਿਦੇਸ਼ਾਂ 'ਚ ਕਲਾਉਣ ਕਰਕੇ ਜ਼ਮੀਨਾਂ ਵੇਚੀ ਜਾਣ ਡਿਆ, ਹੋਰ ਕੋਈ ਉਹਨਾਂ ਕੋਲ ਆਪਸ਼ਨ ਨਹੀਂ ਹੈਗੀ। ਇਸ ਕਰਕੇ ਹੁਣ ਜਿਹੜੀ ਜ਼ਮੀਨ ਆ ਇਹਨੂੰ ਲਾਹੇਵੰਦ ਕਿੱਤਾ ਬਣਾਉਣ ਦੇ ਵੱਲ ਤਾਂ ਆਈ ਨਹੀਂ, ਇਹਨੂੰ ਇੱਕ ਕੰਪਨੀਆਂ ਦੇ ਨਾਲ ਜੋੜੀ ਜਾਂਦਾ ਵੀ ਕੰਪਨੀਆਂ ਸਾਈਡ ਇਹਨੂੰ ਸਾਨੂੰ ਲਾਹੇਵੰਦ ਦੇ ਦੇਣਗੇ, ਬਸ ਕੰਪਨੀ ਸਾਡਾ ਪ੍ਰਾਈਵੇਟ ਬੰਦਾ ਕਿਹਨੇ ਅੱਜ ਤੱਕ ਸਾਨੂੰ ਫਾਇਦਾ ਦਿੱਤਾ? ਅੱਜ ਤੱਕ ਤਾਂ ਸਰਕਾਰਾਂ ਨੇ ਸਾਨੂੰ ਕੋਈ ਫਾਇਦਾ ਨਹੀਂ ਦਿੱਤਾ, ਅਤੇ ਪ੍ਰਾਈਵੇਟ ਬੇੜਾ ਬੰਦਾ ਕਿਹੜਾ ਸਾਡਾ ਇੰਨਾ ਹਮਦਰਦੀ ਹੈ ਜਿਹੜਾ ਸਾਡਾ ਫਾਇਦਾ ਦੇ ਦੂਗਾ? ਅਤੇ ਨੌਜਵਾਨਾਂ ਦਾ ਤੁਹਾਨੂੰ ਜਾਂ ਆਮ ਪਬਲਿਕ ਦਾ ਜਾਂ ਆਲੇ ਦੁਆਲੇ ਜਿਹੜੇ ਪਿੰਡ ਨੇ ਉਹ ਤੋਂ ਕਿੰਨਾ ਕੁ ਸਾਥ ਮਿਲ ਗਿਆ? ਦੇਖੋ ਆਮ ਹੀ ਆ, ਅੱਜ ਜਿਹੜੇ ਲੋਕ ਆ ਨਾ ਇਹ ਕਦੀ ਸਾਡੇ ਨਾਲ ਧਰਨੇ ਮੁਜ਼ਾਹਰੇ 'ਚ ਨਹੀਂ ਆਏ, ਇਹ ਕਦੀ ਧਰਨੇ ਮੁਜ਼ਾਹਰੇ 'ਚ ਨਹੀਂ ਵੀਰ ਆਏ। ਇਹ ਸਾਰੇ ਪੜ੍ਹਨ ਵਾਲੇ ਨੌਜਵਾਨ ਕੋਲ ਪੜ੍ਹ ਕੇ ਹਟਿਆ, ਕੋਈ ਕਾਰੋਬਾਰ ਕਰਦਾ, ਸਾਰੇ ਕਿੰਨੇ ਕਿ ਕਿੱਤੇ ਨਾਲ ਜੁੜੇ ਆ। ਇਹ ਸਾਰੇ ਮੁੰਡਿਆਂ ਨੇ ਜਿੱਦਣ 25 ਬੰਦ ਦਾ ਅਸੀਂ ਕਾਲ ਕਿਸਾਨਾਂ ਨੇ ਦਿੱਤੀ ਆ, ਇਹਨਾਂ ਸਾਰੇ ਕਾਰੋਬਾਰ ਛੱਡ ਕੇ ਸਾਰੀ ਦੁਨੀਆ ਸੜਕਾਂ 'ਤੇ ਆਈ ਆ, ਆਪ ਮਾਰਾ ਆਈ ਆ, ਅੱਜ ਵੀ ਆਪ ਮਾਰੇ ਆਏ ਆ। ਅੱਜ ਅਸੀਂ ਪਿੰਡਾਂ 'ਚ ਕਿਸੇ ਫਲੋਸਮੈਂਟ ਕਰੀ ਦੀ ਬਾਬਾ ਜੀ ਨੂੰ ਕਹਿਤਾ ਵੀ ਇੱਕ ਕਾਲ ਕਰ ਦਿਓ, ਉਹ ਵੀ ਸਾਨੂੰ ਕਰਨ ਦੀ ਲੋੜ ਨਹੀਂ ਪੈਂਦੀ, ਸੋਸ਼ਲ ਮੀਡੀਆ ਰਾਹੀਂ ਆਪੇ ਇਹਨਾਂ ਨੂੰ ਪਤਾ ਲੱਗ ਜਾਂਦਾ, ਇਹ ਆਪੇ ਹੀ ਆ ਜਾਂਦੇ ਆ, ਆਪੇ ਸਵੇਰ 'ਤੇ ਆਣ ਕੇ ਸਾਡੇ ਤੋਂ ਪਹਿਲਾਂ ਆਣ ਕੇ ਬੈਠੇ ਆਏ। ਜੇ ਟੂਲ ਪਲਾਜ਼ੇ ਦੀ ਗੱਲ ਕਰੀਏ ਤਾਂ ਟੂਲ ਪਲਾਜ਼ੇ ਦੇ ਪਰਸੋਂ ਦੀ ਸਾਨੂੰ ਕਾਲ ਦੇਣ ਡੇ, ਮੈਂ ਚੰਡੀਗੜ੍ਹ ਮੀਟਿੰਗ 'ਚ ਮੇਰੇ ਕੋਲ ਆਇਆ ਨਹੀਂ ਗਾ 2 ਦਿਨ ਉੱਤਰੋਂ, ਮੈਂ ਜਲੰਧਰ ਵੀ ਕਰ ਲਿਆ ਸੀ, ਇਸ ਕਰਕੇ ਮੇਰੇ ਤੋਂ ਪਹਿਲਾਂ ਆਣ ਕੇ ਬੈਠੇ ਸੀ। ਇਹਨਾਂ ਨੂੰ ਆਪ ਇਹ ਨੌਜਵਾਨ ਜਿਹੜੇ ਆਪਣਾ ਫਰਜ਼ ਸਮਝਦੇ ਆ, ਉਹ ਨੌਜਵਾਨੀ ਪੀੜ੍ਹੀ ਜਿਹੜੀ ਪਹਿਕਾਵੇ 'ਚ ਲੀਡਰਾਂ ਨੇ ਲੈਣ ਦੀ ਸਦਾਈ, ਉਹਨਾਂ 'ਚੋਂ ਬਾਹਰ ਨਿਕਲ ਗਈ ਆ। ਇਹਨਾਂ ਨੂੰ ਆਪਣੀ ਸਮਝ ਲੱਗ ਗਈ ਕਿ ਸਾਨੂੰ ਇਹ ਆਮ ਹੀ ਭਾਈਚਾਰਾ, ਇਹੋ ਭਾਈਚਾਰਾ ਜਿਹੜਾ ਇੱਕ ਦੂਜੇ ਦਾ ਸਾਥ ਦੇ ਕੇ ਇੱਕ ਦੂਜੇ ਨੂੰ ਵੰਡ ਸਕਦਾ ਵਾ। ਸਰਕਾਰਾਂ ਜਿਹੜੀਆਂ ਉਹ ਸਦਾ ਹੀ ਲੁੱਟਦੀਆਂ ਵਾ, ਉਹਦੀ ਨੀਤੀ ਮਾੜੀ ਆ, ਇਸ ਕਰਕੇ ਇਹ ਜਿਹੜਾ ਸਾਡਾ ਠੀਕ ਹੈ ਜੀ, ਆਪ ਖੁਦ ਚੱਲ ਕੇ ਆਏ ਨੌਜਵਾਨ, ਇਹ ਸਾਰੇ ਆਪ ਹੀ ਆਏ ਆਪਣੇ ਘਰਾਂ ਦੇ, ਕਿਸੇ ਨੇ ਕਿਸੇ ਦੇ ਕਹਿਣ 'ਤੇ ਬੱਸਾਂ ਭਰ ਕੇ ਨਹੀਂ ਆਏ। ਆਪ ਦਾ ਡਰ ਪਿਆ ਸਾਨੂੰ ਨੌਜਵਾਨਾਂ ਨੂੰ ਅਤੇ ਪਾਰਟੀਆਂ ਨੂੰ ਸਾਡੇ ਵੱਡੇ ਆ। ਅਤੇ ਸੋ ਵੀਰ ਜੀ, ਅਤੇ ਤੁਹਾਡਾ ਆਇਆਂ ਦਾ ਧੰਨਵਾਦ, ਤੁਸੀਂ ਸਾਡੀ ਵੇਖ ਲਓ ਲੋਕਾਂ ਦਾ ਗੁੱਸਾ ਵਾ, ਇੱਕ ਲੋਕਾਂ ਦੇ ਵਿੱਚ ਆਮ ਸਰਕਾਰ ਤੁਸੀਂ ਇੱਕ ਮਤਲਬ ਮਨ 'ਚ ਹੈਗੀ ਸ਼ੰਕਾ ਵਾ, ਉਹ ਸ਼ੰਕਾ ਸਰਕਾਰ ਦੂਰ ਕਰੇ, ਸਰਕਾਰ ਸ਼ੰਕਾ ਦੂਰ ਕਰਨ ਦੇ ਰੌਣ ਦੇ ਵਿੱਚ ਨਹੀਂ ਆ, ਸਰਕਾਰ ਲੋਕਾਂ ਨੂੰ ਲੁੱਟਣ ਦੇ ਰੌਣ ਦੇ ਵਿੱਚ ਆ, ਇਸ ਕਰਕੇ ਸਰਕਾਰ ਤਾਂ ਹੀ ਨਹੀਂ ਗੱਲ ਕਰਦੀ। ਹੁਣ ਜਦੋਂ ਸਾਡੇ ਪੜ੍ਹੇ ਲਿਖੇ ਜਿਹੜਾ ਸਾਡਾ ਸੈਕਟਰੀ ਉਹ ਆਖਣ ਡਿਆ ਵੀ ਇਹ ਕਾਨੂੰਨ ਮਾੜਾ ਵਾ, ਇਹਨੂੰ ਲਾਗੂ ਨਾ ਹੋਣ ਦਿਓ, ਅਤੇ ਸਾਨੂੰ ਤਾਂ ਫਿਰ ਉਹੀ ਇੱਕ ਪੜ੍ਹਿਆ ਲਿਖਿਆ ਜਿਹੜਾ ਸਾਡਾ ਸੈਕਟਰੀ ਆਖਣ ਡਿਆ ਵਾ, ਅਤੇ ਸਾਨੂੰ ਤਾਂ ਉਹਦੇ ਮਗਰ ਮਤਲਬ ਉਹਦੀ ਸੋਚ 'ਤੇ ਚੱਲਣਾ ਹੀ ਪੈਣਾ। ਸਾਨੂੰ ਨਾਲੇ ਆਪ ਲੱਗਣ ਡਿਆ ਵੀ ਜੇ ਕਿਤੇ ਨਾ ਕਿਤੇ ਅਸੀਂ ਵੀ ਸਾਡਾ ਪਰਿਵਾਰ ਵੀ ਗਾੜੀ ਪੜ੍ਹੇ ਲਿਖੇ, ਸਾਨੂੰ ਵੀ ਲੱਗਣ ਡਿਆ। ਅੱਗੇ ਤੁਹਾਡਾ ਕੀ ਪ੍ਰੋਗਰਾਮ ਰਹੇਗਾ ਅੱਜ ਜਿਵੇਂ ਤੁਸੀਂ ਇਹ ਲਾਇਆ ਧਰਨਾ, ਅੱਗੇ ਕੀ ਪ੍ਰੋਗਰਾਮ ਤੁਹਾਡਾ ਰਹੇਗਾ? ਦੇਖੋ ਸਾਡਾ 1 ਤੋਂ 7 ਤੱਕ ਚੱਲਿਆ, ਹਰ 7 ਦਿਨਾਂ ਬਾਅਦ ਸਾਡੀ ਜਿਹੜੀ 20 ਜਥੇਬੰਦੀਆਂ ਦੀ ਮੀਟਿੰਗ ਹੋਈ, 7 ਤਰੀਕ ਨੂੰ ਸਾਡੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਇਹੀ ਤੈਅ ਕੀਤਾ ਗਿਆ ਵੀ ਸਰਕਾਰ ਸਾਡੇ ਨਾਲ ਗੱਲਬਾਤ ਕਰਨੀ ਚਾਹੀਦੀ, ਨਾ ਸਰਕਾਰੀ ਆਰਡੀਨੈਂਸ ਰੱਦ ਕਰਦੇ ਰਹੋ ਜਾਂ ਅਸੀਂ ਇਹਦੇ ਕਰਕੇ ਅਸੀਂ ਉਹ 7 ਦਿਨ ਦਾ ਫਿਰ ਜਾਂ 15 ਤਰੀਕ ਦਾ ਉਹਦੇ 'ਚ ਵਾਅਦਾ ਕੀ ਕੀਤਾ ਵੀ ਰੈਂਸ ਦੇ ਪੰਪ ਬੰਦ ਕੀਤੇ ਜਾਣਗੇ, ਨਾਲ ਬਾਜੇ ਬੰਦ ਕੀਤੇ ਜਾਣਗੇ, ਫਿਰ 7 ਦਿਨਾਂ ਨੂੰ ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ। ਇਹਦੇ ਫਿਲਹਾਲ ਫਿਰ 7 ਦਿਨ ਟੋਲ ਪਲਾਜ਼ਾ 'ਤੇ ਪੰਪ ਬੰਦ ਰਹਿਣਗੇ? ਹਾਂਜੀ 7 ਦਿਨ ਬੰਦ ਰਹਿਣਗੇ, ਹਾਂ 7 ਦਿਨ ਸਭ ਤੋਂ ਬੰਦ। ਧੰਨਵਾਦ ਤੁਹਾਡਾ ਬਹੁਤ ਬਹੁਤ, ਅਤੇ ਇਹ ਤੁਹਾਨੂੰ ਇਸ ਲਈ ਆਪਾਂ ਜੋ ਨਜ਼ਾਰਾ
ਸਾਡੀ ਕਿਸਾਨ ਸੰਘਰਸ਼ ਕਮੇਟੀ ਜਿਹੜੇ